ਵੈਲਕਮ ਆਲ ਆਫ ਯੂ। ਅੱਜ ਅਸੀਂ ਸਾਊਂਡ ਸਿਸਟਮ ਆਫ ਲੈਂਗੁਏਜ ਬਾਰੇ ਗੱਲ ਕਰਾਂਗੇ। ਕਿਸੇ ਵੀ ਭਾਸ਼ਾ ਦਾ ਸਾਊਂਡ ਸਿਸਟਮ ਕੀ ਹੁੰਦਾ ਔਰ ਇੰਗਲਿਸ਼ ਦੇ ਸਾਊਂਡ ਸਿਸਟਮ ਦੇ ਵਿੱਚ ਕੀ ਸਿਸਟਮ ਆ। The sound system of any language is the system of physical production of sounds. Sounds ਦੀ ਜਿਹੜੀ ਆਵਾਜ਼ਾਂ ਨੇ ਜਿਹੜੀਆਂ ਕਿਸੇ ਵੀ ਭਾਸ਼ਾ ਨੂੰ ਅਸੀਂ ਬੋਲਦੇ ਹਾਂ ਉਹ ਸਾਊਂਡਸ ਨੇ ਜਿਹੜੀਆਂ ਉਹ ਇਸ ਸਿਸਟਮ ਰਾਹੀਂ ਪ੍ਰੋਡਿਊਸ ਹੁੰਦੀਆਂ ਨੇ। ਮੇਕਿੰਗ ਇਟ ਮੀਨਿੰਗਫੁਲ ਫਾਰ ਰੂਲਸ ਰਿਗਾਰਡਿੰਗ ਵਰਡ ਸੈਂਟੈਂਸਿਸ। ਜਿਹੜੇ ਅਸੀਂ ਵਰਡਸ ਦੇ ਜਾਂ ਸੈਂਟੈਂਸਿਸ ਦੇ ਰੂਲ ਪੜ੍ਹਦੇ ਹਾਂ ਕਿ ਕਿਸ ਤਰ੍ਹਾਂ ਇਹ ਲੱਗਦੇ ਨੇ, ਇਹਨਾਂ ਸਾਰਿਆਂ ਨੂੰ ਮੀਨਿੰਗਫੁਲ ਬਣਾਉਣ ਲਈ ਸਾਊਂਡਸ ਨੇ ਜਿਹੜੀਆਂ ਉਹ ਬਹੁਤ ਇੰਪੋਰਟੈਂਟ ਨੇ। ਇਟ ਆਲਸੋ ਇਨਕਲੂਡ ਸਟੱਡੀ ਆਫ ਪ੍ਰੋਨਾਂਸੀਏਸ਼ਨ ਆਫ ਵਰਡਸ। ਇਹਦੇ ਵਿੱਚ ਵਰਡਸ ਦੀ ਪ੍ਰੋਨਾਂਸੀਏਸ਼ਨ ਕਿਵੇਂ ਕਰਨੀ ਆ, ਉਚਾਰਨ ਕਿਵੇਂ ਕਰਨਾ, ਇਹ ਵੀ ਸ਼ਾਮਲ ਹੁੰਦਾ ਹੈ। ਸਟੱਡੀ ਆਫ ਸਪੀਚ ਸਾਊਂਡਸ, ਜਿਹੜੇ ਮੌਖਿਕ ਉਚਾਰਨ ਹੁੰਦਾ ਹੈ, ਮੌਖਿਕ ਜਿਹੜੇ ਸਾਊਂਡ ਹੁੰਦੇ ਨੇ ਬੋਲਣ ਲੱਗੇ ਜਿਹੜੇ ਸਾਊਂਡ ਨਿਕਲਦੇ ਨੇ ਉਹਨਾਂ ਦੀ ਸਟੱਡੀ ਆਫ ਸਮਾਲੈਸਟ ਯੂਨਿਟਸ ਆਫ ਸਾਊਂਡਸ। ਸਮਾਲ ਤੋਂ ਸਮਾਲ ਯੂਨਿਟ ਜਿਹੜਾ ਹੁੰਦਾ ਸਾਊਂਡ ਦਾ ਉਸ ਦੀ ਸਟੱਡੀ। ਕੌਨਸਟੈਂਟ ਵਾਵਲ, ਪਿਚ, ਲਾਊਡਨੈਸ, ਰਿਦਮ, ਇਹਨਾਂ ਸਾਰੀਆਂ ਚੀਜ਼ਾਂ ਦੀ ਸਟੱਡੀ ਹੈ ਜਿਹੜੀ ਉਹ ਸਾਊਂਡ ਸਿਸਟਮ ਦੇ ਵਿੱਚ ਆਉਂਦੀ ਹੈ। The sound system of language explain us the basic unit of sounds. The study of meaning of the language, smallest unit of sound to carry meaning. ਅੱਗੇ ਇੰਗਲਿਸ਼ ਦੇ ਵਿੱਚ ਜਿਹੜੇ ਸਾਊਂਡਸ ਨੇ ਉਹਨਾਂ ਬਾਰੇ ਗੱਲ ਕਰਾਂਗੇ ਅਸੀਂ। In English language, words are spoken by combination of various speech sounds. ਸ਼ਬਦ ਨੇ ਜਿਹੜੇ ਅਲੱਗ-ਅਲੱਗ ਤਰ੍ਹਾਂ ਦੀ ਸਪੀਚ ਸਾਊਂਡਸ ਤੋਂ ਬਣਦੇ ਨੇ। ਇੰਗਲਿਸ਼ ਹੈਜ਼ 44 ਸਾਊਂਡਸ, 20 ਵੋਵਲਸ ਐਂਡ 24 ਕੌਨਸੋਨੈਂਟਸ। These are sounds are represented with 26 letter symbols. 44 ਸਾਊਂਡ ਨੇ ਇੰਗਲਿਸ਼ ਭਾਸ਼ਾ ਦੇ ਵਿੱਚ, 20 ਵੋਵਲਸ ਦੇ ਨੇ ਤੇ 24 ਕੌਨਸੋਨੈਂਟਸ ਦੇ ਨੇ। ਇਹ ਸਾਰੇ ਸਾਊਂਡ ਜਿਹੜੇ ਨੇ 26 ਲੈਟਰਸ ਜਿਹੜੇ ਅਲਫਾਬੈਟਸ ਨੇ 26 ਨੇ ਉਹਨਾਂ ਦੇ ਸਿੰਬਲ ਉਹਨਾਂ ਦੇ ਵਿੱਚ ਇਹ ਵਰਤੇ ਜਾਂਦੇ ਨੇ, ਉਹਨਾਂ ਨੂੰ ਯੂਜ਼ ਕਰਕੇ ਵਰਤੇ ਜਾਂਦੇ ਨੇ। These letter symbols are used in various ways and are also combined in many ways for different meanings. ਅਲੱਗ-ਅਲੱਗ ਤਰੀਕਿਆਂ ਨਾਲ ਇਹ ਵਰਤੇ ਜਾਂਦੇ ਨੇ ਸ਼ਬਦਾਂ ਦੇ ਵਿੱਚ, ਲਾਈਨਾਂ ਦੇ ਵਿੱਚ। ਤਾਂ ਇਸ ਤਰ੍ਹਾਂ ਨਾਲ ਜਿਹੜਾ ਇਹ ਰੂਲ ਆ ਇਹ ਚੱਲਦਾ ਹੈ। ਦੀ ਹੋਲ ਸਟੱਡੀ ਆਫ ਦੀਜ਼ ਸਾਊਂਡਸ ਕਾਲਡ ਸਾਊਂਡ ਸਿਸਟਮ ਆਫ ਲੈਂਗੁਏਜ। ਇਹਨਾਂ ਸਭ ਨੂੰ ਕੀ ਕਹਿੰਦੇ ਨੇ? ਸਾਊਂਡ ਸਿਸਟਮ। ਤਾਂ ਲੈਂਗੁਏਜ ਦਾ ਸਾਊਂਡ ਸਿਸਟਮ ਕੀ ਹੁੰਦਾ ਅਸੀਂ ਛੋਟਾ ਜਿਹਾ ਟੌਪਿਕ ਇਹ ਕੀਤਾ ਹੈ। ਅੱਗੇ ਫੋਨੈਟਿਕਸ ਬਾਰੇ ਅਸੀਂ ਗੱਲ ਕਰਾਂਗੇ ਅਗਲੀਆਂ ਵੀਡੀਓਜ਼ ਦੇ ਵਿੱਚ। ਬਣੇ ਰਹੋ ਚੈਨਲ ਦੇ ਨਾਲ। ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰੋ ਤਾਂ ਕਿ ਤੁਹਾਨੂੰ ਫਾਇਦਾ ਮਿਲੇ। ਓਕੇ, ਥੈਂਕਸ।